सत श्री अकाल दोस्तों, आपां ऑलरेडी कंपैरिजन ऑफ सिख गुरुस ऑलरेडी दो वीडियोस देख चुके हैं। पहले वीडियो दे विच गुरु पहले गुरु साहिबान तो लैके पंजवें गुरु साहिबान तक सी, दूजे वीडियो दे विच छेवें गुरु साहिबान तो लैके गुरु गोबिंद सिंह जी तक सी, और यह तीसरा वीडियो है। एरे विच असीं कंपैरिजन कर रहे हैं सिख जनरल्स जिहड़े साडे जनरल जरनैल होए ने, जिहदा बाबा बंदा सिंह जी, बाबा दीप सिंह जी, जस्सा सिंह आलूवालिया, जस्सा सिंह रामगढ़िया, नवाब कपूर सिंह ते महाराजा रणजीत सिंह, ठीक है, हरी सिंह नलवा, उन्हां दे कंपैरिजन दे विच मुगल, पुर्तगाल, नवाब बंगाल, डच, मैसूर, डैनिश, मराठा, पेशवा, ब्रिटिश, फ्रांस दे की रोल सीगा उस टाइम ते। ये सारे कंपैरिजन है, इहदे विच थोड़ी मिस्टेक हो गई, उरे सिख गुरु नहीं उरे जनरल साणा सीगा। चलो बाबा बंदा सिंह जी दी, बाबा बंदा सिंह बहादुर जी की असी गल करिए, उन्हों का जन्म होया 17-10-1670 ते 16-6-1716 शहीदी प्राप्त हुई थी, 46 साल की उम्र सी। बाबा बंदा सिंह बहादुर जी 3 सितंबर 1708 गुरु गोबिंद सिंह जी को मिले थे, तो 12-5-1710 इन्होंने सरहद पर अटैक करके वजीर खान को मारता, वजीर खान जो सरहद का नवाब से। बाबा बंदा सिंह बहादुर की जी टाइम लाइन की असं गल कर रहे हैं, 1708 तो लैके 1716 तक की गल करते हैं, क्योंकि 1708 तक तो गुरु गोबिंद सिंह जी से, उस तो बाद की होया। मुगल जोड़े से बहादुर शाह वन ये उस टाइम से 1707-1712, जहांदर शाह 1712-1713, फारूक सियार 1713-1716, ये फारूक सियार के टाइम के बाबा बंदा सिंह बहादुर जी ने शहीदी प्राप्त हुई थी। पुर्तगाल ब्रिटिश अपना हौली हौली अपना नॉर्मल रूटीन वाल काम करी जाते थे, कोई हाईलाइट नहीं सके। मराठा जोड़े से उस टाइम पर 1700-1716 साहू जी से मराठा। हुण पेशवे जोड़े से बालाजी विश्वनाथ 1713-1716 तक, हुण ये स्ट्रोंग होने लग गए थे पेशवे, क्योंकि जोड़े पेशवे से वह जोड़े से मराठियां दे एक मिलटरी ऑफिसर होंगे सके, हुण मराठे कमजोर हो गए तो पेशवे स्ट्रोंग हो गए थे इन्ह टाइम के। इस तो बाद पेशवे रूल करे तो मराठे फिनिश हो जाएंगे। नवाब ऑफ बंगाल जोड़ा से मुरशद अली खान से उस टाइम से, बाबा बंदा सिंह बहादुर के टाइम पर। उस तो बाद असं गल करते हैं नवाब कपूर सिंह की जी, ठीक है जी, 1697-1753 तक 55-56 साल की उम्र से, नाल बाबा दीप सिंह जी भी सके। ये ऑलमोस्ट जोड़ा है इन्हों का टाइम जोड़ा है 75 ईयर का सीगा, इन्हों की एज ऑलमोस्ट टाइम जोड़ा है बराबर ही रहा है, क्योंकि जोड़े इवेंट्स उन्होंने टाइम पर कपूर सिंह जी के टाइम पर हुए थे उही बाबा दीप सिंह जी के टाइम पर हुए थे, ऑलमोस्ट सेम रहा। असी यू असी कर लिया टाइम लाइन 1716 तो लैके 1757 तक। मुगल के फारूक सियार से 1719 तक यह रहा है, फिर मुहम्मद शाह आ गया 1719-1748 तक, यह काफ़ी लंबा टाइम रहा है। अहमद शाह 1748-1754, आलमगीर टू 1754-1759, पुर्तगाल उही काम कर रहे थे अपना कंटिन्यू। मराठा जोड़ा सीगा इस साहू जी 1708-1749 तक, राजा राम टू से 1749, बट उरे एक इंसीडेंट हुण देखो बाबा दीप सिंह जी ते बाबा नवाब सिंह जी दे, बाबा नवाब कपूर सिंह जी दे टाइम ते की होया, 1759 विच डच लैफ्ट इंडिया, एक बैटल ऑफ बेदरा हुंदी है, क्योंकि हुण हौली हौली जिहड़ा अंग्रेजा ने अपना कंट्रोल इंडिया ते करना स्टार्ट करता सीगा, जिन्ने भी जिहड़ी यूरोपियन कंट्रीज जिहड़े होर उरे सीगे उन्होंने हौली हौली उन्होंने फिनिश करना शुरू करता सीगा। 1759 दे विच इन्होंने लैफ्ट डच नूं हराया बैटल ऑफ बेदरा दे विच, ते डच जिहड़े सी उन्होंने चले गए अपना समान चक के, डच वाला सिस्टम जिहड़ा सीगा खत्म हो गया उहदे। फिर बाबा ਇਹ ਫਿਰ ਨਵਾਬ ਔਫ ਬੰਗਾਲ, ਹੁਣ ਨਵਾਬ ਔਫ ਬੰਗਾਲ ਵੀ ਕਾਫ਼ੀ ਸਟਰੋਂਗ ਹੋ ਗਏ ਸੀ, ਮੁਰਸ਼ਦ ਅਲੀ ਖਾਨ 1716-1727, ਇਹਦਾ ਦਮਾਦ ਸੀਗਾ, ਸੁਜਾਉਦੂਦੀਨ ਮੁਹੰਮਦ ਖਾਨ 1727-39, ਸਰਫਰਾਜ਼ 39-40, ਠੀਕ ਅਲੀ ਵਰਦੀ ਖਾਨ ਨੇ ਇਹਨੂੰ ਮਾਰਤਾ ਸੀ ਸਰਫਰਾਜ਼ ਨੂੰ, ਅਲੀ ਵਰਦੀ ਖਾਨ ਨੇ ਦਾ ਮਿਲਟਰੀ ਚੀਫ ਸੀਗਾ ਨਵਾਬ ਬੰਗਾਲ ਦਾ, ਉਹਨੇ ਹੀ ਸਰਫਰਾਜ਼ ਨੂੰ ਮਾਰ ਕੇ ਫਿਰ 1740-1756 ਤੱਕ ਇਹਨੇ ਖੁਦ ਰੂਲ ਕੀਤਾ। ਸਿਰਾਜੂਦੌਲਾ 1756-1700, ਇਹ ਸਿਰਾਜੂਦੌਲਾ ਜਿਹੜਾ ਸਿਰਾਜੂਦੌਲਾ ਬਹੁਤ ਇੰਪੋਰਟੈਂਟ ਹੈ ਹਿਸਟਰੀ ਦੇ ਵਿੱਚ। ਇਸ ਤੋਂ 1757 ਦੇ ਵਿੱਚ ਜਿਹੜੀ
ਇਸ ਤੋਂ ਬਾਅਦ ਜਿਹੜੇ ਸੀ ਬ੍ਰਿਟਿਸ਼ਰ ਸੀਗੇ ਜਿਹੜੇ ਉਹ ਪੋਲੀਟੀਕਲ ਸਿਸਟਮ ਦੇ ਵਿੱਚ ਸਾਡੇ ਇੰਡੀਆ ਦੇ ਐਂਟਰ ਕਰ ਗਏ ਸੀਗੇ ਕਿਉਂਕਿ ਇਹਨਾਂ ਨੇ ਜਿਹੜਾ ਦੇਖੋ ਪਿਛਲੀ ਸਲਾਈਡ 'ਚ ਮੈਂ ਦੱਸਿਆ 1700 ਡੱਚ ਨੂੰ ਵੀ ਹਰਾਇਆ ਸੀਗਾ ਠੀਕ ਹੈ ਇਹ 1757 'ਚ ਐਂਟਰ ਕਰ ਗਏ ਸੀ ਸਾਡੇ ਪੋਲੀਟੀਕਲ ਸਿਸਟਮ ਦੇ ਦੋ ਇੰਸੀਡੈਂਟ ਬੜੇ ਵੱਡੇ ਹੋਏ ਸਰਾਜੁਦੀਲਾ ਦੇ ਟਾਈਮ 'ਤੇ 20/6/1756 ਦੇ ਵਿੱਚ ਕੀ ਹੋਇਆ ਇੱਕ ਇੰਸੀਡੈਂਟ ਆਫ ਬਲੈਕ ਹੋਲ ਹੋਇਆ ਬਲੈਕ ਹੋਲ ਵਿੱਚ ਕੀ ਸੀਗਾ ਸਰਾਜੁਦੀਲਾ ਨੇ ਕੀ ਕੀਤਾ ਸੀ 146 ਬ੍ਰਿਟਿਸ਼ਰਸ ਨੂੰ ਇੱਕ 14x18 ਦੇ ਕਮਰੇ ਦੇ ਵਿੱਚ ਬੰਦ ਕਰਤਾ ਸੀਗਾ ਜਿਹਦੇ ਵਿੱਚ ਬੱਚੇ ਵੀ ਸੀਗੇ ਔਰਤਾਂ ਵੀ ਸੀਗੀਆਂ ਅਤੇ ਮੇਲਸ ਵੀ ਸੀਗੇ 146 ਬ੍ਰਿਟਿਸ਼ਰ ਅਤੇ ਉਹਨਾਂ 'ਚੋਂ 14x18 ਜਦੋਂ ਕਮਰੇ ਬੰਦ ਕਰਤਾ ਸਵੇਰੇ ਸਿਰਫ 23 ਬੰਦੇ ਹੀ ਜਿੰਦੇ ਬਚੇ ਸੀਗੇ ਇਹ ਅੰਗਰੇਜ਼ਾਂ ਨੂੰ ਬੜਾ ਗੁੱਸਾ ਸੀਗਾ ਇਸ ਗੱਲ ਦਾ ਇਸ ਇੰਸੀਡੈਂਟ ਦਾ ਵੀ ਸਾਡੇ 146 'ਚੋਂ ਸਿਰਫ 23 ਬੰਦੇ ਬਚੇ ਬਾਕੀ ਸਾਰੇ ਮਾਰੇ ਗਏ ਦੂਸਰਾ ਅੰਗਰੇਜ਼ਾਂ ਨੇ ਕੀ ਕੀਤਾ 23/6/1757 ਨੂੰ ਰੋਬਰਟ ਕਲਾਈਵ ਜਿਹੜਾ ਸੀਗਾ ਠੀਕ ਹੈ ਉਹਨੇ ਬੈਟਲ ਆਫ ਪਲਾਸੀ ਦੇ ਵਿੱਚ ਸਰਾਜੁਦੀਲਾ ਨੂੰ ਹਰਾਇਆ ਦੇਖੋ ਇਹ ਕਿੰਨੀ ਵੱਡੀ ਚੀਜ਼ ਹੈ ਰੋਬਰਟ ਕਲਾਈਵ ਕੋਲ ਸਿਰਫ 300 ਫੌਜ ਸੀਗੀ ਅਤੇ ਸਰਾਜੁਦੀਲਾ ਕੋਲ 18,000 ਫੌਜ ਸੀਗੀ ਪਰ ਫਿਰ ਵੀ ਰੋਬਰਟ ਕਲਾਈਵ ਨੇ ਸਰਾਜੁਦੀਲਾ ਨੂੰ ਹਰਾਇਆ ਕਿਉਂਕਿ ਯਾਰ ਜਿਹੜਾ ਇਹਦਾ ਸਰਾਜੁਦੀਲਾ ਦਾ ਇੱਕ ਜਿਹੜਾ ਇਹਦਾ ਮੀਰ ਜਾਫਰ ਸੀਗਾ ਇਹਨੇ ਸਰਾਜੁਦੀਲਾ ਨੂੰ ਧੋਖਾ ਦਿੱਤਾ ਇਹ ਰੋਬਰਟ ਕਲਾਈਵ ਨੇ ਕਿਹਾ ਸੀ ਕਹਿੰਦੇ ਉਸ ਟਾਈਮ ਜਦੋਂ 300 ਬੰਦੇ ਅਸੀਂ 18,000 ਦੀ ਮਿਲਟਰੀ ਨੂੰ ਬੰਨ ਕੇ ਰੱਸੀਆਂ ਨਾਲ ਲੈ ਕੇ ਜਾ ਰਹੇ ਸੀਗੇ ਤਾਂ ਅਗਰ ਕਹਿੰਦੇ ਸਾਡੇ ਹਿੰਦੁਸਤਾਨ ਦੇ ਬੰਦਿਆਂ ਨੇ ਕਹਿੰਦੇ ਇੱਕ ਇੱਕ ਪੱਥਰ ਵੀ ਮਾਰਿਆ ਹੁੰਦਾ ਤਾਂ ਅਸੀਂ ਉੱਥੇ ਹੀ ਮਰ ਜਾਣਾ ਸੀ ਇਸ ਬੈਟਲ ਆਫ ਪਲਾਸੀ ਤੋਂ ਬਾਅਦ 'ਚ ਜਿਹੜੇ ਬ੍ਰਿਟਿਸ਼ ਦਾ ਜਿਹੜਾ ਰੂਲ ਸੀ ਸਾਡੇ ਇੰਡੀਆ ਦੇ ਵਿੱਚ ਸਟਾਰਟ ਹੋ ਗਿਆ ਸੀ ਰੋਬਰਟ ਕਲਾਈਵ ਤੋਂ ਠੀਕ ਹੈ ਦੇਖੋ ਇੰਨੇ ਅਸੀਂ ਮਤਲਬ ਹਿੰਦੁਸਤਾਨ ਦੇ ਵਿੱਚ ਇੰਨੇ ਲੋਕ ਜਿਹੜੇ ਨੇ ਧੋਖਾ ਦੇਣ ਵਾਲੇ ਸੀਗੇ ਉਹਨਾਂ ਆਪਣੇ ਆਪ ਨੂੰ ਹੈਰਾਨ ਨੂੰ ਦੂਜਿਆਂ ਦੀ ਸਹਾਇਤਾ ਕੀਤੀ ਠੀਕ ਹੈ ਇਸ ਤੋਂ ਬਾਅਦ ਬੈਟਲ ਆਫ ਪਲਾਸੀ ਤੋਂ ਬਾਅਦ ਹਿੰਦੁਸਤਾਨ ਦਾ 1757 ਤੋਂ ਬਾਅਦ ਬ੍ਰਿਟਿਸ਼ਰਸ ਜਿਹੜੇ ਸੀ ਮੂਵ ਕਰ ਗਏ ਸੀ ਇੰਡੀਆ ਦੇ ਵਿੱਚ ਮਤਲਬ ਪ੍ਰੋਪਰਲੀ ਇਹਨਾਂ ਨੇ ਆਪਣਾ ਜਿਹੜਾ ਸੀ ਪੋਲੀਟੀਕਲੀ ਸਿਸਟਮ ਸਟਾਰਟ ਕਰਤਾ ਉਸ ਟਾਈਮ ਬਾਬਾ ਦੀਪ ਸਿੰਘ ਅਤੇ ਬਾਬਾ ਨਵਾਬ ਕਪੂਰ ਸਿੰਘ ਜੀ ਹੁੰਦੇ ਸੀ ਫਿਰ ਪੇਸ਼ਵਾ ਜਿਹੜੇ ਸੀਗੇ ਬਾਲਾ ਜੀ ਵਿਸ਼ਵਨਾਥ 1720 'ਚ ਡੈਥ ਹੋ ਗਈ ਬਾਜੀਰਾਓ 1720-1740 ਬਾਲਾਜੀ ਬਾਜੀਰਾਓ 61 ਤੱਕ 1737 ਦੇ ਵਿੱਚ ਕੀ ਹੋਇਆ ਸੀ ਬਾਲਾਜੀ ਅਟੈਕਡ ਮੁਹੰਮਦ ਸ਼ਾਹ ਹੁਣ ਮੁਗਲ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ ਸੀਗੇ ਅਤੇ ਪੇਸ਼ਵਾ ਨੇ ਕੀ ਕੀਤਾ ਮੁਗਲਾਂ 'ਤੇ ਅਟੈਕ ਕਰਨਾ ਸ਼ੁਰੂ ਕਰਤਾ 1737 ਦੇ ਵਿੱਚ ਬਾਜੀਰਾਓ ਨੇ ਮੁਹੰਮਦ ਸ਼ਾਹ 'ਤੇ ਅਟੈਕ ਕਰਤਾ 1739 ਦੇ ਵਿੱਚ ਸਾਲਸੇਤ ਐਂਡ ਬਸੀਨ ਫਰੋਮ ਪੁਰਤਗਾਲ ਪੁਰਤਗਾਲ ਤੋਂ ਵੀ ਇਹਨਾਂ ਨੇ ਸਾਲਸੇਤ ਅਤੇ ਬਸੀਨ ਜਿੱਤ ਲਿਆ ਪੁਰਤਗਾਲ ਠੀਕ ਹੈ 1750 ਦੇ ਵਿੱਚ ਟ੍ਰੀਟੀ ਆਫ ਸੰਗੋਲੀ ਹੋਈ ਬਾਲਾਜੀ ਵਿਸ਼ ਇਹਦੇ ਵਿੱਚ ਬਾਲਾਜੀ ਬਾਜੀਰਾਓ ਅਤੇ ਰਾਜਾ ਰਾਮ ਟੂ ਦੇ ਵਿੱਚ ਇਹਨਾਂ ਦੇ ਵਿੱਚ ਟ੍ਰੀਟੀ ਆਫ ਸੰਗੋਲੀ ਹੋਈ ਰਾਜਾ ਰਾਮ ਟੂ ਕਿਹੜਾ ਸੀ ਇਹ ਉਹ ਸੀਗਾ ਮਰਾਠਾ ਠੀਕ ਹੈ ਮਰਾਠਾ ਅਤੇ ਪੇਸ਼ਵਾ ਦੇ ਵਿੱਚ ਟ੍ਰੀਟੀ ਆਫ ਸੰਗੋਲੀ ਹੋਈ 1750 ਦੇ 1761 ਦੇ ਵਿੱਚ ਪੇਸ਼ਵੇ ਬੜੇ ਸਟਰੋਂਗ ਹੋ ਗਏ ਸੀਗੇ ਇਹਨਾਂ ਨੇ ਥਰਡ ਬੈਟਲ ਆਫ ਪਾਣੀਪਤ ਠੀਕ ਹੈ ਜੀ ਬਾਲਾਜੀ ਬਾਜੀਰਾਓ ਨੇ 1761 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਅਫਗਾਨੀ ਸੀਗਾ ਇਹਦੇ ਨਾਲ ਥਰਡ ਬੈਟਲ ਆਫ ਪਾਣੀਪਤ ਲੜਾਈ ਹੋਈ ਅਤੇ ਇਸ ਦੇ ਵਿੱਚ ਬਾਲਾਜੀ ਬਾਜੀਰਾਓ ਪੇਸ਼ਵੇ ਹਾਰ ਗਏ ਸੀਗੇ ਕਿਉਂਕਿ ਇਹ ਉੱਥੋਂ ਮਰਾਠਿਆਂ ਉੱਥੋਂ ਪਿੱਛੋਂ ਆਏ ਸੀਗੇ ਮੌਸਮ ਦਾ ਇਹਨਾਂ ਨੂੰ ਪਤਾ ਨਹੀਂ ਸੀਗਾ ਉਰੇ ਜਿਹੜੇ ਪਾਣੀਪਤ ਦੇ ਵਿੱਚ ਜਿਹੜਾ ਮੌਸਮ ਠੰਡਾ ਸੀ ਉੱਥੋਂ ਪਿੱਛੋਂ ਜਦੋਂ ਆਏ ਸੀ ਮਹਾਰਾਸ਼ਟਰ ਤੋਂ ਮੌਸਮ ਗਰਮ ਸੀ ਇਹਨਾਂ ਕੋਲ ਕੱਪੜੇ ਨਹੀਂ ਸੀ ਪ੍ਰੋਪਰ ਪਾਉਣ ਨੂੰ ਔਰ ਉਸ ਟਾਈਮ ਜਦੋਂ ਕਹਿੰਦੇ ਜਿਹੜੀ ਜੰਗ ਹੋਈ ਸੀ ਨਾ ਇਹਨਾਂ ਦਾ ਸੂਰਜ ਜਿਹੜਾ ਪੈ ਰਿਹਾ ਸੀ ਇਹਨਾਂ ਦੀ ਅੱਖਾਂ ਦੇ ਵੱਲ ਪੈ ਰਿਹਾ ਸੀ ਅਤੇ ਉਸ ਚੀਜ਼ ਦਾ ਮੌਸਮ ਦਾ ਅਤੇ ਕੱਪੜਿਆਂ ਦਾ ਪ੍ਰੋਪਰ ਨਾ ਹੋਣ ਕਰਕੇ ਇਹ ਪਾਣੀਪਤ ਦੀ ਲੜਾਈ ਹਾਰ ਗਏ ਤਿੰਨ ਪਾਣੀਪਤ ਦੀ ਲੜਾਈਆਂ ਹੋਈਆਂ ਸੀ ਠੀਕ ਹੈ ਪਹਿਲੀ ਤੁਹਾਨੂੰ ਦੱਸਿਆ ਸੀ ਬਾਬਰ ਦੇ ਨਾਲ ਹੋਈ ਸੀ ਬਾਬਰ ਦੀ ਹੋਈ ਸੀ ਸੈਕਿੰਡ ਅਕਬਰ ਦੀ ਹੋਈ ਸੀ ਹਿਮੋ ਦੇ ਨਾਲ ਠੀਕ ਹੈ ਥਰਡ ਜਿਹੜੀ ਸੀ ਅਫਗਾਨ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਅਤੇ ਬਾਲਾਜੀ ਬਾਜੀਰਾਓ ਪੇਸ਼ਵਾ ਦੀ ਹੋਈ ਸੀ ਬ੍ਰਿਟਿਸ਼ ਇੰਡੀਆ ਦੇਖੋ ਫਿਰ ਦੂਸਰੀ ਜਿਹੜੀ ਸਭ ਤੋਂ ਵੱਡੀ ਬੈਟਲ ਬ੍ਰਿਟਿਸ਼ਰਸ ਨੇ ਜਿੱਤੀ ਇਹ ਵੀ ਬਾਬਾ ਦੀਪ ਸਿੰਘ ਅਤੇ ਬਾਬਾ ਕਪੂਰ ਸਿੰਘ ਦੇ ਟਾਈਮ 'ਤੇ ਸੀਗਾ ਇਹ 1757 ਦੇ ਵਿੱਚ ਬੈਟਲ ਆਫ ਪਲਾਸੀ ਹੋਈ ਐਚ ਵੀ ਰਾਬਰਟ ਕਲਾਈਵ ਨੇ ਇਹ ਵੈਸੇ ਇਸ ਵਿੱਚ ਇਸ ਲਈ ਪਾਇਆ ਕਿਉਂਕਿ ਇਹ ਬ੍ਰਿਟਿਸ਼ ਈਸਟ ਇੰਡੀਆ ਦੀ ਗੱਲ ਕਰ ਰਿਹਾ ਸੀ ਉਸ ਲਾਸਟ ਦੇ ਵਿੱਚੋਂ ਇਸ ਲਈ ਪਾਇਆ ਸੀਗਾ ਕਿਉਂਕਿ ਅਸੀਂ ਉਹ ਨਵਾਬ ਦੀ ਗੱਲ ਕਰ ਰਹੇ ਸੀ ਇਹ ਸੇਮ ਚੀਜ਼ ਹੈ ਠੀਕ ਹੈ ਬੈਟਲ ਆਫ ਪਲਾਸੀ ਦਾ ਹੁਣ ਰੋਬਰਟ ਕਲਾਈਵ ਕੀ ਹੋਇਆ ਫਸਟ ਗਵਰਨਰ ਆਫ ਬੰਗਾਲ ਹੋ ਗਿਆ ਠੀਕ ਹੈ ਦੋ ਵਾਰ ਬਣਿਆ 1757-1760 1765 ਤੋਂ 1767 ਤੱਕ
ਠੀਕ ਹੈ, ਇਹਨੇ ਟ੍ਰੀਟੀ ਆਫ ਇਲਾਹਾਬਾਦ ਕੀਤੀ ਸ਼ਾਹ ਆਲਮ ਟੂ ਨਾਲ ਅਤੇ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ 1765 ਦੇ ਵਿੱਚ, ਅਤੇ 1765 ਦੇ ਵਿੱਚ ਹੀ ਇਹਨੇ ਸੈਕਿੰਡ ਟ੍ਰੀਟੀ ਆਫ ਇਲਾਹਾਬਾਦ ਕੀਤੀ ਸਿਰਾਜੁਦੌਲਾ ਅਤੇ ਰੋਬਰਟ ਕਲਾਈਵ ਦੀ। ਠੀਕ ਹੈ, ਇਹ ਬੜਾ ਐਕਟਿਵਲੀ ਇਨਵੋਲਵ ਹੋ ਗਏ ਸੀਗੇ ਬ੍ਰਿਟਿਸ਼ਰਸ ਵੀ ਇੰਡੀਅਨ ਪੋਲੀਟਿਕਸ ਦੇ ਵਿੱਚ। ਉਸ ਤੋਂ ਬਾਬਾ ਦੀਪ ਸਿੰਘ ਜੀ, ਠੀਕ ਹੈ, ਉਸ ਤੋਂ ਬਾਅਦ 'ਚ ਇਹ ਫਰੈਂਚ ਈਸਟ ਇੰਡੀਆ ਕੰਪਨੀ ਵਾਲੇ ਵੀ ਬਹੁਤ ਐਕਟੀਵੇਟ ਹੋ ਚੁੱਕੇ ਸੀ। 1734 'ਚ ਡਿਊਮ ਸੀ ਗਵਰਨਰ ਬਣ ਗਿਆ, 1742 ਦੇ ਵਿੱਚ ਜੋਸਫ ਫਰਾਂਸਿਸਕੋ ਡੁਪਲੈਕਸ ਬਿਕਮ ਗਵਰਨਰ। ਠੀਕ ਹੈ ਜੀ, ਫਸਟ ਬੈਟਲ ਆਫ ਕਾਰਨੇਟਿਕ ਐਂਗਲੋ ਫਰਾਂਸ, ਇੰਗਲੈਂਡ ਵਾਲਿਆਂ ਦੇ ਵਿੱਚ ਅਤੇ ਫਰਾਂਸ ਵਾਲਿਆਂ ਦੇ ਵਿੱਚ ਵੀ ਲੜਾਈ ਹੋਈ ਆਪਸ 'ਚ। ਠੀਕ ਹੈ, ਉਸ ਟਾਈਮ ਡੁਪਲੈਕਸ ਗਵਰਨਰ ਸੀ। ਫਿਰ ਦੂਸਰੀ ਵਾਰ ਹੋਈ, ਠੀਕ ਹੈ, ਇਹ ਉਸ ਟਾਈਮ ਜਿਹੜੀ ਵਾਰ ਸੀ ਨਾ, ਐਂ ਨਹੀਂ ਵੀ ਇੱਕ ਦਿਨ ਚੱਲਦੀਆਂ ਸੀ, ਕਿੰਨੇ ਕਿੰਨੇ ਸਾਲ ਚੱਲਦੇ ਰਹੇ ਸੀ। 1746 ਟੂ 1748 ਤੱਕ ਚੱਲਦੀ ਰਹੀ, 1749 ਟੂ 1754 ਤੱਕ ਚੱਲਦੀ ਰਹੀ, ਫਿਰ 54 ਦੇ ਵਿੱਚ ਟ੍ਰੀਟੀ ਆਫ ਪੋਂਡੀਚੇਰੀ ਹੋਈ ਇਹਨਾਂ ਦੇ ਵਿੱਚ, ਇੰਗਲੈਂਡ ਦੇ ਵਿੱਚ ਅਤੇ ਫਰਾਂਸ ਦੇ ਵਿੱਚ। ਫਿਰ ਥਰਡ ਵਾਰ ਸਟਾਰਟ ਹੋ ਗਈ, ਠੀਕ ਹੈ, ਚਾਰਲਸ ਗੁਡੇਊ ਜਿਹੜਾ ਸੀ ਗਵਰਨਰ ਸੀ, ਇਹ ਵੀ ਕਿੰਨੇ ਸਾਲ, 1756 ਤੋਂ 1763 ਤੱਕ ਚੱਲਦੀ ਰਹੀ। ਲੰਬੀਆਂ ਲੜਾਈਆਂ ਚੱਲਦੀਆਂ ਸੀ ਉਹਨਾਂ ਟਾਈਮਾਂ ਦੇ ਵਿੱਚ। ਫਿਰ ਜੱਸਾ ਸਿੰਘ ਆਹਲੂਵਾਲੀਆ ਜੀ ਆ ਗਏ, ਇਹਨਾਂ ਦਾ ਟਾਈਮ ਸੀਗਾ 1757 ਤੋਂ 1783। ਮੁਗਲ 'ਚ ਕਿਹੜੇ ਸੀ, ਆਲਮਗੀਰ ਸੀਗਾ, ਠੀਕ ਹੈ, 1759 ਤੱਕ, ਸ਼ਾਹ ਆਲਮ ਟੂ ਸੀ 1806 ਤੱਕ। ਪੇਸ਼ਵਾ ਬਾਲਾਜੀ ਬਾਜੀਰਾਓ ਹਾਰ ਗਿਆ ਸੀ ਬੈਟਲ ਆਫ ਪਾਣੀਪਤ, ਥਰਡ ਇਹ ਖਤਮ ਹੋ ਗਏ ਸੀ। ਮਾਧਵ ਰਾਓ, ਠੀਕ ਹੈ, ਨਰਾਇਣ ਰਾਓ, ਮਾਧਵ ਰਾਓ ਟੂ, ਫਿਰ ਬਾਅਦ 'ਚ ਜਿਹੜੇ ਸੀ ਪੇਸ਼ਵੇ ਜਿਹੜੇ ਨੇ ਇਹ ਹੋਏ ਨੇ, ਨਵਾਬ ਓ ਬੰਗਾਲ, ਮੀਰ ਜਾਫਰ, ਮੀਰ ਕਾਸਿਮ, ਮੀਰ ਜਾਫਰ ਫਿਰ ਆਇਆ ਸੀਗਾ, ਇਹ ਮੀਰ ਜਾਫਰ ਉਹੀ ਜਿਹੜਾ ਧੋਖਾ ਦਿੱਤਾ ਸੀਗਾ, ਨਿਜ਼ਾਮੂਦੀਨ ਸੈਫ ਉਦੌਲਾ ਮੁਬਾਰਕ ਉਦ, ਇਹ ਜਿਹੜਾ ਸੀ ਲਾਸਟ ਨਵਾਬ ਸੀ ਮੁਬਾਰਕ ਉਦ ਦੌਤਾ, 1793 'ਚ ਲਾਸਟ ਨਵਾਬ ਸੀ ਇਹ। ਫਿਰ ਮੈਸੂਰ ਵਾਲੇ ਵੀ ਜਿਹੜੇ ਨੇ ਥੋੜ੍ਹੇ ਦੇਰ ਹੀ ਰਹੇ ਨੇ, 1761-1770। ਮੈਸੂਰ ਦੇ ਵਿੱਚ ਦੋ ਹੀ ਬੰਦੇ ਜਿਹੜੇ ਮੇਨ ਸੀਗੇ, ਦੋ ਹੀ ਬੰਦੇ ਸੀਗੇ, ਇੱਕ ਹੈਦਰ ਅਲੀ ਸੀ, ਇੱਕ ਟੀਪੂ ਸੁਲਤਾਨ ਸੀ। ਹੁਣ ਇਹਨਾਂ ਦੇ ਟਾਈਮ ਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ ਜਿਹੜੇ ਸੀ ਉਹ ਆ ਗਏ ਸੀਗੇ, ਠੀਕ ਹੈ। ਇਹ ਹੈਦਰ ਅਲੀ ਦੇ ਤਿੰਨ ਵਾਰ ਜਿਹੜਾ ਮਰਾਠਿਆਂ ਨੇ ਅਟੈਕ ਕੀਤਾ, ਤਿੰਨ ਵਾਰ ਹੈਦਰ ਅਲੀ ਦੇ, 64, 66, 71, ਅਤੇ ਤਿੰਨੋਂ ਲੜਾਈਆਂ ਇਹ ਹਾਰ ਗਿਆ ਸੀ। ਫਿਰ ਐਂਗਲੋ ਮੈਸੂਰ ਵਾਰ ਹੋਇਆ ਸੀ, ਐਂਗਲੋ ਜਿੱਥੇ ਵਰਡ ਆ ਜਾਏ ਉਹਦਾ ਮਤਲਬ ਇੰਗਲੈਂਡ ਵਾਲਿਆਂ ਨਾਲ, ਠੀਕ ਹੈ। ਇੰਗਲੈਂਡ ਅਤੇ ਮੈਸੂਰ ਵਾਲਿਆਂ ਦੀ ਲੜਾਈ ਹੋਈ ਸੀ, ਇਹ ਵੀ 2 ਸਾਲ 1767-1779 ਤੱਕ ਚੱਲਦੀ ਰਹੀ, ਹੈਦਰ ਅਲੀ ਜਿੱਤ ਗਿਆ ਸੀ ਉਰੇ। ਫਿਰ ਇਹਨਾਂ ਨੇ ਹੈਦਰ ਅਲੀ ਨਾਲ ਟ੍ਰੀਟੀ ਆਫ ਮਦਰਾਸ ਕਰ ਲਈ ਸੀ ਬ੍ਰਿਟਿਸ਼ਰ ਨੇ, ਲਾਰਡ ਵਰਲੈਸ ਨੇ, ਵੀ ਜੇ ਤੁਹਾਨੂੰ ਕੋਈ ਜ਼ਰੂਰਤ ਪਏਗੀ ਹੈਦਰ ਅਲੀ ਨੂੰ ਫਿਊਚਰ ਦੇ ਵਿੱਚ, ਅਸੀਂ ਹੈਲਪ ਕਰਾਂਗੇ। 1774 ਦੇ ਵਿੱਚ ਹੈਦਰ ਅਲੀ ਵੌਨ ਆਲ ਹਿਜ਼ ਏਰੀਆਜ਼ ਆਫਟਰ ਡੈਥ ਆਫ ਪੇਸ਼ਵਾ ਮਾਧਵ, ਮਾਧਵ ਰਾਓ ਦੀ ਡੈਥ ਤੋਂ ਬਾਅਦ ਉਹਨੇ ਜਿੰਨੇ ਵੀ ਸੀਗੇ ਆਪਣੇ ਏਰੀਆਜ਼ ਜਿੱਤ ਲਏ ਸੀਗੇ। ਫਿਰ 1782 ਦੇ ਵਿੱਚ ਹੈਦਰ ਅਲੀ ਡੈਥ ਹੋ ਗਈ ਸੀ, ਸੈਕਿੰਡ ਮੈਸੂਰ ਐਂਗਲੋ ਮੈਸੂਰ ਵਾਰ ਦੇ ਵਿੱਚ, ਵਾਰਨ ਹੇਸਟਿੰਗ ਦੇ ਨਾਲ। ਉਸ ਤੋਂ ਬਾਅਦ ਇਹਨਾਂ ਦੀ ਟ੍ਰੀਟੀ ਆਫ ਮੈਂਗਲੌਰ ਹੋ ਗਈ ਸੀ, ਠੀਕ ਹੈ। ਫਿਰ ਟੀਪੂ ਸੁਲਤਾਨ 1782 ਤੋਂ 1799 ਤੱਕ ਹੈ, ਟੀਪੂ ਸੁਲਤਾਨ ਨੇ ਰਾਜ ਕੀਤਾ, ਇਹ ਅੰਗਰੇਜ਼ਾਂ ਨਾਲ ਇਹਨਾਂ ਦੀ ਲੜਾਈ ਹੁੰਦੀ ਰਹੀ। ਉਸ ਜੱਸਾ ਸਿੰਘ ਆਹਲੂਵਾਲੀਆ ਦੇ ਟਾਈਮ 'ਤੇ ਇੱਕ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦਾ ਕੀ ਹਾਲ ਸੀਗਾ, ਇਹਨਾਂ ਦਾ ਰੋਬਰਟ ਕਲਾਈਵ 1757-1760-1765 ਦੋ ਵਾਰ ਰੋਬਰਟ ਕਲਾਈਵ ਆਇਆ ਸੀ, ਲਾਰਡ ਵਿੰਸੀ ਸਟਾਰਟ 1764 ਦੇ ਵਿੱਚ ਬੈਟਲ ਆਫ ਬਕਸਰ ਹੋਈ ਸੀ, ਵੈਂਸੀ ਸਟਾਰਟ ਸੀ, ਠੀਕ ਹੈ, ਐਂਡ ਸ਼ਾਹ ਆਲਮ ਅੰਗਰੇਜ਼ਾਂ ਦੇ ਵਿੱਚ, ਨਵਾਬ ਓਫ ਆਫ ਦੇ ਇਕੱਠੇ ਸੀਗੇ, ਸ਼ਾਹ ਆਲਮ ਨਵਾਬ, ਸ਼ਾਹ ਆਲਮ ਟੂ ਨਵਾਬ ਓਫ ਆਫ ਅਤੇ ਮੀਰ ਕਾਸਿਮ, ਤਿੰਨੋਂ ਇਕੱਠੇ ਸੀਗੇ। ਇਹਨਾਂ ਦੀ ਵੈਂਸੀ ਤਾਂ ਅੰਗਰੇਜ਼ਾਂ ਨਾਲ ਲੜਾਈ ਹੋਈ ਬੈਟਲ ਆਫ ਬਕਸਰ, ਬੈਟਲ ਆਫ ਬਕਸਰ ਤੋਂ ਬਾਅਦ ਅੰਗਰੇਜ਼ ਜਿਹੜੇ ਸੀ, ਜਦੋਂ ਅੰਗਰੇਜ਼ਾਂ ਦੀ ਇੰਨੀ ਹਿੰਮਤ ਪੈ ਗਈ ਉਹ ਮੁਗਲ ਐਮਪਰਰ ਨੂੰ ਹਰਾ ਸਕਣ, ਨਵਾਬ ਓਫ ਬੰਗਾਲ ਨੂੰ ਇਕੱਠੇ ਕਰਕੇ ਹਰਾ ਸਕਣ, ਤਾਂ ਫਿਰ ਉਹ ਦੁਨੀਆ ਮਤਲਬ ਹਿੰਦੁਸਤਾਨ ਦੇ ਸਭ ਤੋਂ ਸਟਰੋਂਗੈਸਟ ਇੱਕ ਬਣ ਗਏ ਸੀਗੇ, ਠੀਕ ਹੈ। ਇਸ ਤੋਂ ਬਾਅਦ 'ਚ ਫਸਟ ਐਂਗਲੋ ਮੈਸੂਰ ਵਾਰ ਹੈਦਰ ਅਲੀ ਨਾਲ ਵੀ ਚੱਲਦੀ ਰਹੀ, ਠੀਕ ਹੈ। ਇਹ ਫਿਰ ਜਿਹੜੇ ਜੌਨ ਕਾਰਟੀਅਰ ਵਾਰਨ ਹੈ ਸੀ, ਇਹ ਅਲੱਗ ਅਲੱਗ ਟਾਈਮ 'ਤੇ ਜਿਹੜੇ ਗਵਰਨਰਸ ਹੋਏ ਨੇ। ਫਰੈਂਚ ਕੰਪਨੀ ਦਾ ਵੀ ਵਾਰ ਚੱਲਦੀ ਰਹੀ ਜੱਸਾ ਸਿੰਘ ਆਹਲੂਵਾਲੀਆ ਟਾਈਮ 'ਤੇ, ਚਾਰਲਸ ਗੁਡੇਊ ਜਦੋਂ ਗਵਰਨਰ ਸੀਗਾ, ਠੀਕ ਹੈ। 1760 ਦੇ ਵਿੱਚ ਬੈਟਲ ਆਫ ਵਾਂਡੀ ਵਾਸ਼, ਇਹ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੀ ਫਰੈਂਚ ਨਾਲ ਲੜਾਈ ਸੀ, ਉਹ ਬ੍ਰਿਟਿਸ਼ ਈਸਟ ਇੰਡੀਆ ਸਾਰਿਆਂ ਨਾਲ ਹੀ ਫਾਈਟ ਕਰ ਰਿਹਾ ਸੀ, ਠੀਕ ਹੈ। 1765 ਦੇ ਵਿੱਚ ਟ੍ਰੀਟੀ ਆਫ ਪੈਰਿਸ ਹੋਈ ਇਹਨਾਂ ਦੇ ਵਿਚਕਾਰ, ਠੀਕ ਹੈ। ਅੱਜ ਆਪਾਂ ਇੰਨਾ ਹੀ ਕਰਾਂਗੇ, ਠੀਕ ਹੈ। ਨੈਕਸਟ ਵੀਡੀਓ ਦੇ ਵਿੱਚ ਮੈਂ ਬਾਕੀ ਚੀਜ਼ਾਂ ਵੀ ਦੱਸੂਗਾ, ਕਿਉਂਕਿ ਇਹ ਰਿਕਾਰਡਿੰਗ ਦਾ ਜਿਹੜਾ ਜੋ ਲਿਮਿਟ ਹੈ 15 ਮਿੰਟਸ ਦੀ ਹੋਈ ਹੈ, ਅਤੇ ਆਪਾਂ ਇਸ ਰਿਕਾਰਡਿੰਗ ਤੋਂ ਬਾਅਦ ਨਹੀਂ ਚੱਲ ਸਕਦੇ, ਠੀਕ ਹੈ। ਤੁਸੀਂ ਨੈਕਸਟ ਵੀਡੀਓ 'ਚ ਮੈਂ ਤੁਹਾਨੂੰ ਕਹੂੰਗਾ, ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰੋ, ਠੀਕ ਹੈ। ਥੈਂਕ ਯੂ।